देश दुनिया की हर वड्डी खबर के लिए हमें डाउनलोड करो नंबर 1 न्यूज़ ऐप दैनिक सवेरा टाइम्स। बीते दिन फगवाड़ा च एक सहुरे वालों अपनी नूह ते उसके परिवार से गोलियां चलाईया गई जिस च एक लड़की की मौत हो गई ते लड़की के पिता भी इस फायरिंग दौरान जख्मी हो गए। इस संबंधी अज लड़की के सहुरा परिवार वालों लड़की वालों के खिलाफ प्रेस कॉन्फ्रेंस की गई है। बीते दिन फगवाड़े दे विच एक फायर होया ग्रीन एवेन्यू दे विच जिस तो बाद कि उस फायर की वजह दसी गई कि घरेलू हिंसा होंदिया होंदिया एक काम होया सीगा, पर मौके दे उत्ते एक लेडी की डैथ हुई ते जिसने फायर किया सीगा उसनू भी जेल हो चुकी है। पर उस केस दे विच हुण नवें मोड़ आंदे नज़र आ रहे हैं, क्यों साढ़े नाल मौजूद ने उस परिवार तो दो शख्स जिन्हां दे हुण यह कहना है कि विच कई ऐसे लोग इनवॉल्व कर लिते गए ने जिन्हां दे उत्ते एलीगेशन आ रहे हैं कि वह भी उत्थे मौजूद सी उस घटना दे मौजूद सीगे विच नाल मौजूद सीगे प्लैनिंग दे कि प्लैंड सीगा, पर असल गल की सीगी उस दे बारे जरूर दस्या जाए। देखो जी ये तो सानू सारा प्लैन किया गया लगता है क्योंकि जो सिस्टम ना साढ़े को जड़ियाँ वीडियो क्लिप साढ़े सामने आए आ देखने कि जितों उन्होंने फादर दी विचों गल ये असी सुनी आ कि वो उत्थों 4 बजे चले आ अपने पटियाले तो और अपनी लड़की नू ये कह रहे आ भी बेटा असी चलन लगे हाँ तो तू हुशियार रही तू तैयार रही अपना घबराई ना अपने की कहिंदे हुंदे जदों असीं इत्थे पहुँच जावांगे तो पुलिस नूं तू फोन करना आ तो हुण तू कित्थे आ वह कहिंदी मैं अपने कमरे च बैठी हुई हाँ तो कुमर कित्थे आ वह कहिंदे वह कहिंदी भी वह हैगा अपने खेलदा पिया आ बच्चे आए हुए आ उहनां नाल खेल रहा आ तो वह कहिंदे भी तुसीं तू ना अपने हुण कमरे च बंद रही जदों असीं तैनूं फोन करांगे तो तू पुलिस नूं फोन करना आ बाकी मैं भी अपने राजा साहब दे हवेली तो फोन करवा दूंगा तो और तू ना अपने बेल्टा बुल्टा मार लई अपने सज्जे खब्बे सारे भी पता लगना चाहिए तैनूं इन्होंने कुट्टियां मारिया भी और लत्तां लुत्तां ते भी सुटी सुटी मार ला तेरे को बेल्ट हैगी आ चमड़े दी कहिंदी हैगी आ कहिंदा मार ला चंगी तरह उस तो बाद ते वो कहिंदे अपने डाकूमेंट्स सारे इकट्ठे कर ला जिहड़ा गहना गुना वह पा ला हजे वह गहना जिहड़ा हैगा तू चक्की ना तो वह कुड़ी कह रही है हाँ जिन्ना मैं हैगा सी पाना सी मैं पा लिया होया बाकी होर नहीं करता वह कहिंदी अपने जिहड़े कपड़े हैगे आ ते वह भी तू कट्ठे नहीं करने हैगे जो पुलिस आ जूगी उन्हां दे सामने कपड़े पाने आ कि किसी नूं लगे ना भी यह ड्रामा असी कीता होया ये सारा क्लिप्स दे विच हैगा वा ते ऑडियो क्लिप्स ने हाँ जी ऑडियो क्लिप्स है जी ऑडियो मतलब उन्हां दी कॉल ते गल हाँ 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 उस तो बाद उहदे एक बॉयफ्रेंड का फोन आता बिच तो वह कहिंदा हाँ की कर रही हाँ वह कहिंदी मैं कमरे च बैठी हाँ की कर रही हूँ कहिंदी बेल्टा मार के हटी हाँ यार तो कहिंदी 10-12 बेल्टा मारिया आ तो कहिंदा वह हसन लग पे इदा करके अच्छा बेल्टा मारिया तो वह कहिंदा कोई वड्डा काम करीदा हुंदा कहिंदी हाँ कंध च सिर भी मारे आ 5-6 वारी मारे आ पर कुछ बनया नहीं एक रोड जिहा पिया मेरा बस उन्हें यह गल कही आ और एक किस तरीके ना कह सकते हो कि वह बॉयफ्रेंड का फोन ही सीगा किसी होर दा भी हो सकता नहीं वह ओदा ही सीगा जी यार यार करके तो बॉयफ्रेंड नूं कहा जांदा जी। इस तो बाद जेकर हुण असीं गल करिए जिहड़ी लड़की नूं गोली लगी कि ये उही लड़की सी नहीं उहदी सिस्टर नहीं अपने सिस्टर सी ना उहदी साडी नौं दी सिस्टर हाँ जी ते हुण ये भी वाकया दस्या जावे भी आखिर ऐसी कि गल हो गई कि जिहड़ी फायर कर दिता गया जिहड़ी फायर होया ਉਹ ਗਨ ਆਰਮਡ ਸੀਗੀ ਲਾਇਸੈਂਸ ਸੀਗੀ ਯਾਨੀ ਗਨ ਸੀਗੀ ਜੀ ਔਰ ਉਹਨਾਂ ਨੂੰ ਇੰਨਾ ਉਕਸਾਇਆ ਗਿਆ ਔਰ ਧਮਕੀ ਵੀ ਦਿੱਤੀ ਗਈ ਅਸੀਂ ਬੰਦੇ ਲੈ ਕੇ ਆਉਣੇ ਆ ਅਸੀਂ ਆਹ ਕਰਨਾ ਆ ਹੈ ਅਤੇ ਅਸੀਂ ਇੱਦਾਂ ਕਰ ਦੇਣਾ ਉੱਦਾਂ ਕਰ ਦੇਣਾ ਕਿਉਂ ਦੇਖੋ ਉਹ ਉਹਨਾਂ ਦੇ ਵਿੱਚ ਇਹ ਵੀ ਕਿਹਾ ਹੋਇਆ ਵੀ ਤੁਸੀਂ ਜਦੋਂ ਵੀ ਸਾਡੇ ਆਪਣੇ ਬੇਟੀ ਨੂੰ ਇੱਥੇ ਜਾਣ ਨਹੀਂ ਦਿੰਦਾ ਜਦ ਜਾਣ ਨਹੀਂ ਦਿੰਦੇ ਘਰ ਵਾਲੇ ਸਹੁਰਾ ਪਰਿਵਾਰ ਵਾਲੇ ਪੇਕੇ ਨਹੀਂ ਜਾਣ ਦਿੰਦੇ ਜਦਕਿ ਕੁੜੀ 2-2 ਮਹੀਨੇ ਵੀ ਰਹਿ ਕੇ ਆਈ ਆ 3-3 ਮਹੀਨੇ ਵੀ ਰਹਿ ਕੇ ਆਈ ਆ ਅਤੇ ਇਹਨਾਂ ਨੇ ਫਿਰ ਇਹਨਾਂ ਨੂੰ ਫੋਨ ਗੱਡੀ ਦਾ ਵੀ ਲਾਇਆ ਉਹਨਾਂ ਨੇ ਗੱਡੀ ਨਹੀਂ ਚਲਾਉਣ ਦਿੰਦੇ ਸਾਨੂੰ ਉਹ ਕਹਿੰਦੇ ਗੱਡੀ ਨਹੀਂ ਚਲਾਉਣ ਦਿੰਦੇ ਪਰ ਉਹ ਗੱਡੀ ਆਪੇ ਡਰਾਈਵ ਕਰਦੀ ਹੁੰਦੀ ਸੀਗੀ ਜੀ ਜਦੋਂ ਵੀ ਕਿਤੇ ਟੂਰ 'ਤੇ ਜਾਂਦੇ ਹੁੰਦੇ ਸੀ ਨਾ ਉਹ ਆਪੇ ਡਰਾਈਵ ਕਰਕੇ ਆਉਂਦੀ ਹੁੰਦੀ ਸੀਗੀ ਜੀ ਟੂਰ ਕਿੱਥੇ 'ਤੇ ਲਗਾਉਂਦੇ ਸੀ ਜਿੱਦਾਂ ਹੁਣ ਮਤਲਬ ਚੱਲ ਜਾਣਾ ਲੁਧਿਆਣੇ ਚੱਲ ਜਾਣਾ ਘੁੰਮਣ ਫਿਰਨ ਅਤੇ ਜਾਂ ਜਲੰਧਰ ਆ ਜਾਣਾ ਚੰਡੀਗੜ੍ਹ ਆ ਜਾਣਾ ਅਸੀਂ ਕੁਛ ਦੇ ਆਪਣੇ ਹੈਗੀ ਆ 15-20 ਮਹੀਨੇ ਦੀ ਗੱਲ ਜਾਂ ਅਸੀਂ ਬੈਠੇ ਸੀਗੇ ਘਰ ਜਾ ਕੇ ਅਸੀਂ ਕਿੱਥੇ ਗਏ ਆ ਆਪਣੇ ਸਨੀ ਅਤੇ ਆਪਣੇ ਡੋਲੀ ਉਹ ਕਹਿੰਦੇ ਇਹ ਘੁੰਮਣ ਗਏ ਹੋਏ ਆ ਅਤੇ ਅਸੀਂ ਸ਼ਾਮ ਨੂੰ ਜਦੋਂ ਸਾਡੇ ਬੈਠੇ ਹੀ 5-6 ਵਜੇ ਦੀ ਗੱਲ ਆ ਅਸੀਂ ਬੈਠੇ ਸੀ ਸਾਡੇ ਬੈਠੇ ਹੀ ਆ ਗਏ ਅਤੇ ਭਾਅ ਜੀ ਨੇ ਆਵਾਜ਼ ਮਾਰੀ ਹਾਂ ਬੇਟਾ ਕਿੱਦਾਂ ਆ ਗਏ ਕਹਿੰਦੀ ਕਹਿੰਦੇ ਆ ਗਏ ਉਹ ਸਾਨੂੰ ਦੇਖ ਕੇ ਡੋਲੀ ਵੀ ਅੰਦਰ ਆ ਗਈ ਉਹ ਆਪਣੇ ਕਹਿੰਦੇ ਆਪਣੇ ਸਨੀ ਬੇਟਾ ਅੱਜ ਤਾਂ ਤੂੰ ਥੱਕ ਗਿਆ ਹੋਣਾ ਬਹੁਤ
ਗੱਡੀ ਚਲਾ ਕੇ ਕਿਉਂਕਿ ਦੂਰ ਦਾ ਸਫ਼ਰ ਸੀ ਅਤੇ ਕਹਿੰਦੀ ਪਾਪਾ ਅੱਜ ਮੈਂ ਇਹਨਾਂ ਨੂੰ ਗੱਡੀ ਚਲਾ ਨਹੀਂ ਦਿੱਤੀ, ਜਾਂਦੇ ਵਾਰੀ ਵੀ ਮੈਂ ਹੀ ਚਲਾ ਕੇ ਆਈ ਹਾਂ ਔਰ ਆਉਂਦੇ ਹੋਏ ਵੀ ਮੈਂ ਹੀ ਚਲਾ ਕੇ ਆਈ ਹਾਂ। ਫਿਰ ਉਹ ਹੱਸ ਕੇ ਕਹਿੰਦੇ ਸਾਡੇ ਬ੍ਰਦਰ ਕਹਿੰਦੇ ਦੇਖਿਆ ਜਨਾਨੀ ਨੂੰ ਗੱਡੀ ਚਲਾਉਣ ਦਾ ਕਿੰਨਾ ਫਾਇਦਾ ਹੁੰਦਾ ਵਾ, ਵੀ ਮਤਲਬ ਇਹ ਆ ਬੰਦਾ ਰਿਲੀਫ ਨਾਲ ਮਤਲਬ ਗੱਡੀ ਜੇ ਥੱਕ ਵੀ ਜਾਵੇ ਤਾਂ ਜਨਾਨੀ ਚਲਾ ਲਵੇ ਗੱਡੀ ਚਲਾ ਸਕਦੀ ਆ। ਅਤੇ ਬਸ ਇੰਨੀ ਗੱਲ ਕਹੀ ਅਤੇ ਫਿਰ ਅਸੀਂ ਉਹ ਆਪਣੇ ਕਮਰੇ 'ਚ ਚਲ ਗਏ। ਹੁਣ ਇਸ ਗੱਲ ਨੂੰ ਵੀ ਕਲੀਅਰ ਕੀਤਾ ਜਾਵੇ ਕਿਉਂਕਿ ਕਾਫੀ ਕਨਫਿਊਜ਼ਿੰਗ ਜਿਹਾ ਹੋ ਰਿਹਾ ਹੈ ਕਿ ਐਕਚੁਅਲ ਜਿਹੜਾ ਵਾਕਿਆ ਹੋਇਆ ਉੱਥੇ, ਗੋਲੀ ਕਿਸ ਤਰੀਕੇ ਦੇ ਨਾਲ ਸਿਸਟਰ ਦੇ ਲੱਗੀ, ਕਿਸ ਤਰੀਕੇ ਦੇ ਨਾਲ ਉਕਸਾਇਆ ਗਿਆ, ਉਸ ਨੂੰ ਬਣਾ ਰਹੀ ਸੀਗੀ ਇੱਕ ਰਹੀ ਸੀਗੀ ਜੋ ਵੀ ਵਾਰਦਾਤ ਹੋ ਰਹੀ ਸੀਗੀ, ਉਹ ਕਹਿੰਦੇ ਉਹ ਮੋਬਾਈਲ ਵੀ ਬਣਾ ਰਹੀ ਸੀਗੀ ਅਤੇ ਗਾਲਾਂ ਵੀ ਕੱਢ ਰਹੀ ਸੀਗੀ ਜ਼ਿਆਦਾ, ਜਿੱਦਾਂ ਬੰਦਿਆਂ ਵਾਂਗਰ ਬੰਦੇ ਕੱਢਦੇ ਨਾ ਗਾਲਾਂ, ਉੱਦਾਂ ਉਹਨਾਂ ਨੂੰ ਉਕਸਾਇਆ। ਉਹਨੂੰ ਇਹ ਵੀ ਕਿਹਾ ਗਿਆ ਵੀ ਤੂੰ ਬਦਮਾਸ਼ ਆ ਇੱਥੇ ਦਾ। ਵੀਡੀਓ ਦੇਖੋ, ਵੀਡੀਓ ਬਣਾਉਣ ਦਾ ਤਾਂ ਹੁੰਦਾ ਜੇ ਅਸੀਂ ਕਿਸੇ ਲੋਕਾਂ ਨਾਲ ਲੜਦੇ ਹੋਈਏ ਜਾਂ ਕਿਸੇ ਘਰ ਅਣਜਾਣ ਬੰਦੇ ਦੇ ਘਰ ਆਏ ਹੋਏ, ਫਿਰ ਵੀਡੀਓ ਬਣਾਈਆਂ ਜਾਂਦੀਆਂ। ਇੱਦਾਂ ਦਾ ਕੋਈ ਵੀਡੀਓ ਬਣਾਉਣ ਦਾ ਕੋਈ ਮਤਲਬ ਨਹੀਂ ਹੈਗਾ। ਦੇਖੋ ਉਹ ਆਪਣੇ ਕੁੜਮਾਂ ਦੇ ਘਰ ਆਏ ਸੀਗੇ, ਆਖਿਰ ਦੇਖੋ ਗਲੀ ਬਾਜ਼ਾਰਾਂ 'ਚ ਰੌਲਾ ਪਾ ਕੇ ਤਾਂ ਕੋਈ ਮਸਲੇ ਹੱਲ ਨਹੀਂ ਹੁੰਦੇ, ਇਹ ਤਾਂ ਘਰਾਂ ਦੇ ਅੰਦਰ ਬਹਿ ਕੇ ਮਸਲੇ ਹੱਲ ਹੁੰਦੇ ਆ। ਤੁਸੀਂ ਜੇ ਤੁਹਾਨੂੰ ਇੰਨੀ ਦੇਰ ਹੋ ਗਈ, ਉਹ ਕਹਿੰਦੇ 5 ਸਾਲ ਹੋ ਗਏ ਸਾਨੂੰ ਤੰਗ ਕਰਦੇ ਨੇ, ਜੇ 5 ਸਾਲ ਤੰਗ ਕਰਦੇ ਨੇ ਹੋ ਗਏ ਤਾਂ ਤੁਹਾਨੂੰ ਤੁਸੀਂ ਆਪਣੇ ਪੁਲਿਸ ਥਾਣੇ ਵਿੱਚ ਰਿਪੋਰਟ ਵੀ ਲਿਖਾ ਸਕਦੇ ਹਾਂ, ਆਂਢ ਗੁਆਂਢ ਨੂੰ ਵੀ ਕਹਿ ਸਕਦੇ ਹਾਂ, ਆਪਣੇ ਰਿਸ਼ਤੇਦਾਰਾਂ ਨੂੰ ਲਿਆ ਕੇ ਅਤੇ ਉਹਨਾਂ ਦੇ ਘਰ। ਮਸਲਾ ਕੀ ਹੋਇਆ ਸੀਗਾ, ਕਿਸ ਚੀਜ਼ ਨੂੰ ਲੈ ਕੇ ਤੰਗ ਕੀਤਾ ਜਾ ਰਿਹਾ, ਕਿ ਉਹਨਾਂ ਵੱਲੋਂ ਕੀ ਕਿਹਾ ਜਾ ਰਿਹਾ? ਕੋਈ ਤੰਗ ਕੋਈ ਨਹੀਂ ਕੀਤਾ, ਸਿਰਫ ਦੇਖੋ ਜੀ ਤੰਗ ਕਿਹਾ ਕੀ ਜਾ ਰਿਹਾ ਕਿ ਕਿਸ ਚੀਜ਼ ਨੂੰ ਲੈ ਕੇ ਉਹਨਾਂ ਨੇ ਮਸਲਾ ਬਣਾਇਆ? ਮਸਲਾ ਤਾਂ ਕੋਈ ਕੋਈ ਜਦੋਂ ਆਏ ਸੀਗੇ ਨਾ, ਇਹਨਾਂ ਨੂੰ ਕੋਈ ਨਾ ਕਿਸੇ ਤਰੀਕੇ ਨੂੰ ਫਸਾਉਣਾ ਚਾਹੁੰਦੇ ਸੀਗੇ, ਪਰ ਮਸਲਾ ਉਲਟ ਹੋ ਗਿਆ। ਫਸਾਉਣਾ ਕਿਸ ਤਰੀਕੇ ਨਾਲ ਚਾਹੁੰਦੇ ਸੀਗੇ ਜੀ, ਥੋੜ੍ਹਾ ਜਿਹਾ ਕਨਫਿਊਜ਼ ਹੋ ਰਿਹਾ। ਜਿੱਦਾਂ ਉਹਨਾਂ ਨੇ ਹੁਣ ਕਿਹਾ ਸੀਗਾ ਆਪਣੀ ਬੇਟੀ ਨੂੰ ਵੀ ਤੂੰ ਆਪਣੇ ਬੈਲਟਾਂ ਮਾਰ ਲਾ, ਤੂੰ ਆਪਣੇ ਪੁਲਿਸ ਨੂੰ ਫੋਨ ਕਰ ਲਾ, ਦਹੇਜ ਵਾਲੀ ਗੱਲ ਤਾਂ ਬਿਲਕੁਲ ਗਲਤ ਆ, ਕਿਉਂਕਿ ਸਾਨੂੰ ਪਤਾ ਆ ਜਿਹੜੀ ਲੜਕੀ ਦੀ ਡੈਥ ਹੋਈ ਆ ਨਾ, ਉਹਦੇ ਲਈ ਬ੍ਰਦਰ ਨੇ ਖੁਦ ਆਪਣੇ ਕੋਲ 3 ਲੱਖ ਰੁਪਇਆ ਉਹਨੂੰ ਦਿੱਤਾ ਬਾਹਰ ਜਾਣ ਲਈ। ਉਹ ਕਹਿੰਦੇ ਸੀਗੇ ਵੀ ਸਾਡੇ ਕੋਲ ਪੈਸੇ ਨਹੀਂ, ਬ੍ਰਦਰ ਕਹਿੰਦੇ ਚਲੋ ਕੋਈ ਗੱਲ ਨਹੀਂ ਅਤੇ ਤੁਸੀਂ ਮੇਰੇ ਕੋਲ ਪੈਸੇ ਲੈ ਲਓ, 1 ਸਾਲ ਪਹਿਲਾਂ ਦੀ ਗੱਲ ਆ, ਵੀ ਆਪਣੀ ਕੁੜੀ ਨੂੰ ਬਾਹਰ ਭੇਜੋ, ਕੋਈ ਗੱਲ ਨਹੀਂ। ਫਿਰ ਉਹਨਾਂ ਦੇ ਉਹਦੇ ਫਾਦਰ ਦੇ ਸਟੰਟ ਪਏ ਆ, ਆਪਣੇ ਹਾਰਟ ਸਟੰਟ 'ਤੇ ਪਏ ਆ, ਅਤੇ ਉਹਦੇ ਲਈ ਉਹਨਾਂ ਕੋਲ ਮੈਡੀਸੀਨ ਦੇ ਪੈਸੇ ਆਪਣੇ 50,000 ਰੁਪਇਆ ਬ੍ਰਦਰ ਕੋਲ, ਉਹ ਵੀ ਮਤਲਬ ਡੋਲੀ ਨੇ ਕਿਹਾ ਵੀ ਪਾਪਾ ਕੋਲ ਪੈਸੇ ਆ ਨਹੀਂ, ਬ੍ਰਦਰ ਮੇਰੇ ਕਹਿੰਦੇ ਵੀ ਚੱਲ ਕੋਈ ਨਹੀਂ ਡੋਲੀ ਆਪਣੇ ਪੈਸੇ ਤੂੰ ਪਾਪਾ ਨੂੰ ਮੈਂ ਭੇਜ ਦਿੰਦਾ ਅਤੇ ਉਹਨਾਂ ਦਾ ਇਲਾਜ ਸਹੀ ਹੋਣਾ ਚਾਹੀਦਾ ਵਾ। ਇਹ ਵੀ ਗੱਲ ਸੀ ਵੀ ਕਿੱਦਾਂ ਮਤਲਬ ਅਸੀਂ ਮੰਨੀਏ ਵੀ ਉਹਨਾਂ ਦੇ ਜਿਹੜੇ ਸਾਡੇ ਆਪਣੇ ਦਾਜ ਮੰਗਦੇ ਜਾਂ ਸਾਡੇ ਆਪਣੇ ਉਹਨਾਂ ਨਾਲ ਪਿਆਰ ਨਹੀਂ ਸੀਗਾ। ਹੁਣ ਆਖਰੀ ਤੌਰ 'ਤੇ ਇਹ ਚੀਜ਼ ਦੱਸੀ ਜਾਵੇ ਵੀ ਤੁਹਾਡੀਆਂ ਮੰਗਾਂ ਕੀ ਨੇ? ਅੱਜ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈ ਜਲੰਧਰ ਆ ਕੇ, ਕੀ ਪ੍ਰਸ਼ਾਸਨ ਨੂੰ ਤੁਸੀਂ ਨਹੀਂ ਮਿਲੇ ਜਾਂ ਕਿਸੇ ਹਾਇਰ ਅਥਾਰਟੀ ਨੂੰ ਤੁਸੀਂ ਮਿਲੇ ਨਹੀਂ ਸੀਗੇ? ਜੇ ਮਿਲੇ ਹੋ ਤਾਂ ਕੀ ਮੰਗਾਂ ਰੱਖੀਆਂ ਉਹਨਾਂ ਦੇ? ਅਸੀਂ ਸਰ ਆਪਣੇ ਸਾਨੂੰ ਸਰ ਮੇਨ ਗੱਲ ਇਹ ਆ ਵੀ ਜਿਹੜੇ ਸਾਡੇ ਆਪਣੇ 4 FIR ਦੇ ਵਿੱਚ ਨਿਰਦੋਸ਼ ਸਾਡੇ ਇੱਕ ਭਤੀਜਾ, ਸਾਡੀ ਭਰਜਾਈ ਔਰ ਜਿਹੜੀ ਭਤੀਜੀ ਆ ਅਤੇ ਨਾਲ ਸਾਡਾ ਜਵਾਈ ਆ, ਉਹਨਾਂ ਨੂੰ 4 ਜਿਹੜੇ ਹੈਗੇ ਆ ਉਹਨਾਂ ਨੂੰ ਕੱਢਿਆ ਜਾਵੇ ਵਿੱਚੋਂ 5 ਬੰਦਿਆਂ ਨੂੰ, ਕਿਉਂਕਿ ਉਹਨਾਂ ਦਾ ਤਾਂ ਕੋਈ ਕਸੂਰ ਹੀ ਨਹੀਂ ਹੈਗਾ, ਕਿਉਂਕਿ ਸਣੀ ਵੀ ਆਪਣੇ ਜੌਬ 'ਤੇ ਗਿਆ ਹੋਇਆ ਸੀਗਾ ਅਤੇ ਜਿਹੜਾ ਹੈਗਾ ਸਾਡਾ ਜਿਹੜਾ ਜਵਾਈ ਆ ਉਹ ਆਪਣੇ ਪਲਾਈ ਰੋਡ 'ਤੇ ਪਲਾਈ ਪਿੰਡ ਹੈ ਉਹ ਉੱਥੇ ਸੀਗਾ ਘਰ, ਅਤੇ ਉਹ ਤਾਂ ਇੱਥੇ ਹੈ ਹੀ ਨਹੀਂ ਸੀਗਾ ਮੌਕੇ 'ਤੇ। ਅਤੇ ਉਸ ਤੋਂ ਬਾਅਦ ਸਾਡੇ ਜਿਹੜੇ ਆਪਣੇ ਭਤੀਜੀ ਆ ਉਹ ਕਿਉਂਕਿ ਉਹਦਾ ਸਕੂਲ ਹੈਗਾ ਉੱਧਰ ਕੈਮਰੇ ਸਕੂਲ ਆ ਬੰਗਿਆਂ ਵੱਲ, ਕਿਉਂਕਿ ਉਹ ਫਿਰ ਸਕੂਲ ਵਾਲੇ ਵੀ ਕਿਸੇ ਵੇਲੇ ਉਹਨਾਂ ਨੂੰ ਬੁਲਾਉਂਦੇ ਰਹਿੰਦੇ ਆ ਵੀ ਤੁਸੀਂ ਆਹ ਮਤਲਬ ਕੰਮ ਕਰੋ ਆ ਕੇ, ਕਿਉਂਕਿ ਅਤੇ ਉਹ ਤਾਂ ਉੱਥੇ ਜਾਂਦੀ ਆਉਂਦੀ ਰਹਿੰਦੀ ਸੀਗੀ, ਉਹ ਸਕੂਲੋਂ ਆਈ ਸੀਗੀ ਸਿਰਫ ਆਪਣੇ 10-15-20 ਮਿੰਟ ਲਈ, ਅੱਧੇ ਘੰਟੇ ਲਈ ਆਉਂਦੀ ਜਾਂਦੀ ਆ, ਜੋ 4 ਵਜੇ ਆਉਂਦੀ ਆ ਜਾਂ ਅੱਧਾ ਘੰਟਾ ਜਾਂ ਘੰਟਾ ਮੰਮੀ ਆਪਣੇ ਕੋਲ ਬੈਠ ਜਾਂਦੀ ਆ ਅਤੇ ਚਲੋ ਕੋਈ ਰੋਟੀ ਪਾਣੀ ਖਾਣਾ ਹੁੰਦਾ ਉਹ ਖਾ ਲੈਂਦੀ ਆ, ਜਾ ਕੇ ਬੰਦਾ ਥੱਕਿਆ ਰਿਹਾ ਹੁੰਦਾ ਵਾ ਵੀ ਚਲੋ ਇੱਥੇ ਮੈਂ ਰੋਟੀ ਪਾਣੀ ਜਾਂ ਲੈ ਜਾਵਾਂ ਨਾਲ ਜਾਂ ਖਾ ਜਾਵਾਂ ਇੱਥੇ, ਅਤੇ ਬਸ ਉਹ ਇਸ ਕਰਕੇ ਉਹ ਅੰਦਰ ਹੀ ਬੈਠੇ ਸੀ, ਉਹਨਾਂ ਨੂੰ ਤਾਂ ਇਸ ਚੀਜ਼ ਦਾ ਪਤਾ ਵੀ ਨਹੀਂ ਹੈਗਾ ਵੀ ਆਹ ਕੰਮ ਬਾਹਰ ਹੋ ਗਿਆ ਵਾ। ਸੋ ਹੁਣ ਆਖਰੀ ਤੌਰ 'ਤੇ ਇਹ ਦੱਸਿਆ ਜਾਵੇ ਵੀ ਤੁਸੀਂ ਹਾਇਰ ਅਥਾਰਟੀ ਦੇ ਵਿੱਚ ਪ੍ਰਸ਼ਾਸਨ ਨੂੰ ਕਿਸ ਕਿਸ ਨੂੰ ਮਿਲੇ ਹੋ ਅਤੇ ਉਹਨਾਂ ਵੱਲੋਂ ਕੀ ਗੱਲ ਕਹੀ ਗਈ ਹੈ ਕਿ ਕਿਸ ਤਰੀਕੇ ਨਾਲ ਇਨਵੈਸਟੀਗੇਸ਼ਨ ਕੀਤੀ ਜਾਏਗੀ? ਦੇਖੋ ਮੈਂ ਪਹਿਲਾਂ ਤਾਂ SP ਸਾਹਿਬ ਨੂੰ ਫਗਵਾੜੇ ਮਿਲਿਆ ਸੀਗਾ ਅਤੇ ਉਹ ਕਹਿੰਦੇ ਵੀ ਬੱਚਾ ਤੁਸੀਂ ਸਾਨੂੰ ਦਿਓ, ਅਤੇ ਮੈਂ ਕਿਹਾ ਦੇਖੋ, ਉਹ ਕਹਿੰਦੇ ਜਿਹੜਾ ਬੱਚਾ ਹੈਗਾ ਉਹ ਐਲੀਗੇਸ਼ਨ ਲਗਾ ਰਹੀ ਹੈ ਮੇਰਾ ਬੱਚਾ ਕਿਡਨੈਪ ਕਰਕੇ ਲੈ ਕੇ ਗਏ ਆ। ਦੇਖੋ ਬੱਚਾ ਜਿਹੜਾ ਹੈਗਾ ਬਾਪ ਦੇ ਕੋਲ ਹੈਗਾ ਅਤੇ ਉਹ ਕਿਡਨੈਪ ਨਹੀਂ ਮੰਨਿਆ ਜਾਂਦਾ, ਕਿਉਂਕਿ ਮੰਮੀ ਜਿੱਦਾਂ ਮਾਂ ਦਾ ਜਿੰਨਾ ਆਪਣੇ ਹੱਕ ਆ ਉਨਾ ਪਿਓ ਦਾ ਵੀ ਹੱਕ ਆ, ਅਤੇ ਉਹ ਪਿਓ ਦੇ ਕੋਲ ਹੈਗਾ ਬੱਚਾ ਬਿਲਕੁਲ ਸੇਫ ਆ, ਅਤੇ ਅਸੀਂ ਇਹ ਨਹੀਂ ਕਹਿ ਸਕਦੇ
दादी भी वो कोल आ ठीक है ना उस अपना सेफ आ बच्चा असं यही कह सकते उन्होंने किडनैप करके लगे आ बच्चा जोड़ा उन्होंने कोल हैगा वा अपने सही है आप नहीं कह सकते किडनैप किया गया है मतलब जे हूँ गल की जाए जे वो एलीगेशन लगा रहे हैं तो एलीगेशन का उन्होंने फायदा कि पैसा ऐंठना चाहते हैं तेरे को बिल्कुल वो इदा हों कह भी सानू बच्चा सानू सानू दिता जाए देखो बच्चा सानू की पता भी बच्चे कलू ले जा के कुछ भी किया जा सकता बाद चो चलो पुलिस सानू कहती है तुसी बच्चा दे दियो एस डी एम दे साहब SDM साहब दे या किसी भी पुलिस की थो अपने मौजूदगी लिख पढ़ के बच्चा दिता जाऊगा उन्होंने पर देखो जे बच्चे उत्थे कुछ कर दिता गया किसी ने कुछ हाथ नहीं आना फिर तो कोई फायदा ही नहीं है जी फिर तो कुछ करन दा कोई फायदा नहीं जे बच्चे कुछ हो गया असी कहें तुसी सब कुछ कर सकते हैं किदा कुछ कर सकती है माँ देखो जिहड़ी माँ हैगी आ हुण सानू उहदा देखो वह तो इधर उधर अपने जिद्दां कह लो भी हुण यकीन नहीं हैगा बस सीधी गल आ यकीन नहीं है भी असी बच्चा उन्होंने दे देवांगे तो उत्थे बच्चा सेफ होगा क्योंकि जो अगे जाते सके इस बारे कमिश्नर मिले एक गल मैं तुहानूं कहना चाहना भी जो ना ये डॉली दो दो महीने या तीन तीन महीने उत्थे रह के आती रही तो साढ़े मेरे ब्रदर नाल वो गए लैन उन्होंने तो वो बच्चा जड़ा ना उठ के फटाफट अपने दादे दे कुछा चढ़ गया भी बाबा बाबा कहिंदा बाबा कहिंदा मैनू लै जाओ इत्थों मैं इत्थे नहीं रहना हैगा मेरा नहीं दिल लगता इत्थे मैनू लै जाओ तो वह मेरा अपने आह पैक कर लो मेरे कपड़े पहले पैकिंग रखी हुई है उन्हें कपड़े की पैकिंग करके रखी बाबा मैं इत्थे नहीं रहना चाहता मैनू लै जाओ तो मैं अपने घर जाना बच्चा किन्ने साल दा बच्चा किन्ने साल बच्चा 5 साल का बच्चा बहुत एक्टिव आ और ब्रिलियंट आ बच्चा बहुत ज़्यादा एक्टिव आ तो उन सारा जिदा कह लो भी 5 साल का बच्चा है पर उहदा जिहड़ा मतलब सोच आ वो 10 साल वर्गी आ तो हुण तुसीं इह भी दसो भी की तुसीं कमिश्नर नूं SSP नूं किसी नूं मिले हो इस केस दे रिगार्डिंग ते जे मिले हो तो उन्हां दा की जवाब सीगा मैं SSP कपूरथला जी नूं मिल के आया सीगा ते उन्हां नूं मैं अर्ज कीती सी अपनी भी अपने मैडम मैं इनकुआरी असी लवाने चाहते हाँ तो साडा मतलब जिहड़ा परिवार आ वो जिहड़ा बाकी परिवार आ वो बेकसूर आ उन्हां दी जिहड़े FIR चों जिहड़े नाम आ वो कढ़े जाण ते जिहड़ा सच आ वो सामने आवे तुसीं अपने किसी भी शहर विचों पुछ सकते हैं भी ये जिहड़ी फैमिली आ किद्दां दी आ रैपूटेटड बंदे आ कोई ऐसी गल नहीं साडे जिहड़े अपने ब्रदर हैगे आ मतलब कदी किसी नाल लड़े झगड़े नहीं हैगे कितों भी तुसीं पुछ सकते हैं भी ये किद्दां दे इहनां सुभाअ आ इनक्वायरी जिहड़ी हैगी बंद की हुई है वो असीं नहीं ला सकते बस मैं आ गया उठ के वो कहिंदे SSP साहब नूं मिलो जाके भी तुहानूं बच्चा जिहड़ा हैगा ये देना पैना आ ते बस इन्नी गल हुई मेरी उहनां नाल फिर मैं उठ के आ गया सो हुण नटशेल दे विच गल इत्थे खत्म हुंदी है कि एक परिवार के मैंबर तो परिवार के मैंबर के उत्ते गलती दे नाल फायर किया गया उत्साहत दे विच आ के जो कि कितना कितने प्री प्लैंड सीगा कुड़ी दे नूं दे करदियां वल्लों ता कि कितना कितने उस शख्स नूं फसाया जा सके जो इन्हां ने बयान दिते उस दे अकॉर्डिंगली पर असल गल की है उस दे उत्ते इन्वेस्टिगेशन होएगी ता ही पता लगेगा तो इन्वेस्टिगेशन नूं हाले सरकार वल्लों रोक लगाई गई है COVID-19 दे वधदे केसिज़ नूं मद्देनज़र रख के हर चीज़ नूं हाले ठप लाई गई है ता कि केसिस नूं भी रोकिया जा सके ते नालों नाल हर किसी की जान भी बचाई सके पर देखण वाली गल ए रहेगी हुण कि किस तरीके दे नाल ए प्रशासन इस मामले दे विच इस केस दे विच किसका साथ दिंदा है किसका साथ नहीं दिंदा है ते किस तरीके दे नाल सच निकल के सामने आउंदा है दूजे पासे इस मामले ते साडे पत्रकार मनराज वल्लों लड़की दे पिता नाल गलबात कीती गई उहनां दा इस मामले ते की कहना है ओह वी सुणो हां जी अमरीक सिंह जी मैं थोड़े तों इह पुछणा चाहुंदा कि हाल ही दे विच जो हादसा होया दोनों परिवारां लई ओह किते वी कह लो वी छोटा नहीं सीगा घाटा ते पिया पर एक इल्जाम लगाया जा रहा है प्रभजोत दे उत्ते वी कि प्रभजोत जिहड़ी है ओह तंग परेशान करदी सी ऑलरेडी ते उस नूं तुसीं दुबारा एक कह लो वी बढ़ावा दित्ता इस गल नूं लैके वी तुसीं डरना नहीं है बस अपना देखो इदां अपने आप दे उत्ते तुसीं समझ गया तुसीं जो कह रहे हो हाँ जी देखो हर बंदा डेमोक्रेटिक कंट्री दे विच है हाँ जी कदे भी कोई बाप या मां बाप ना अपने बच्चे दा बुरा नहीं चाहुंदे अच्छा जी पर जे मेरे सामने कह देने एक बार कि असीं उहनां दा रिगार्ड नहीं कीता मान नहीं कीता इज्जत नहीं कीता या बच्ची नूं कदे भड़काया या उहनां दा कोई रिलेटिव कह देवे इस गल नूं
ਮੈਂ ਹਰ ਗੱਲ ਹੀ ਹਾਜ਼ਰ ਹਾਂ ਜੀ। ਸਰ ਉਹਨਾਂ ਨੇ ਤੁਹਾਡੀਆਂ ਕਾਲ ਰਿਕਾਰਡਿੰਗ ਦਿੱਤੀਆਂ ਨੇ ਜੀ? ਮੇਰੀ ਗੱਲ ਸੁਣੋ ਜੀ, ਕਾਲ ਰਿਕਾਰਡਿੰਗ ਏਦਾਂ ਹੈ ਕਿ ਉਹ ਫੋਨ ਇਹਨਾਂ ਦੇ ਕੋਲ ਨੇ, ਇਸਦੇ ਬੱਚੇ ਦੇ, ਠੀਕ ਹੈ। ਮੇਰੇ ਕੋਲ ਵੀ ਫੋਨ ਰਿਕਾਰਡਿੰਗ ਹੈਗੀਆਂ ਨੇ ਕੁਛ, ਠੀਕ ਹੈ। ਮੈਂ ਉਹ ਵਾਇਰਲ ਕਰਾਂ, ਮੈਂ ਹਾਲੇ ਟਾਈਮ ਨਹੀਂ ਆਇਆ, ਆਈ ਵਿਲ ਬੀ ਡੂਇੰਗ ਇਟ, ਓਕੇ, ਠੀਕ ਹੈ ਜੀ। ਹਾਂ, ਮੇਰੇ ਕੋਲ ਰਿਕਾਰਡਿੰਗ ਹੈਗੀਆਂ ਨੇ। ਇਹ ਸਾਰਾ ਕਿੱਸਾ ਸ਼ੁਰੂ ਹੋਇਆ ਸਨੀ ਗੋਗਨਾ ਦੇ ਐਕਸਟਰਾ ਮੈਰਿਟਲ ਅਫੇਅਰ ਤੋਂ, ਜਿਹਨੂੰ ਉਹ ਡਾਈਵਰਟ ਕਰਨ ਦੀ ਕੋਸ਼ਿਸ਼ ਕਰਦੇ ਨੇ, ਠੀਕ ਹੈ। ਹੁਣ ਸਿੰਪਥੀ ਲੈਣ ਦੀ ਕੋਸ਼ਿਸ਼ ਕਰ ਰਹੇ ਨੇ, ਠੀਕ ਹੈ। ਆਪ ਕਿਸੇ ਤਰੀਕੇ, ਮੇਰੀ ਗੱਲ ਸੁਣੋ, ਤੁਹਾਡੀ ਬੱਚੀ ਹੋਵੇ, ਤੰਗ ਹੋ ਰਹੀ ਹੋਵੇ, ਤੇ ਅਸੀਂ ਕਿਸੇ ਨਾਲ ਗੱਲ ਨਾ ਕਰ ਰਹੇ ਹੋਵੇ, ਤੇ ਮੈਂ ਬੱਚੇ ਨੂੰ ਤਾਂ ਸਮਝਾਵਾਂਗਾ ਨਾ, ਬੇਟਾ ਤੁਸੀਂ ਬੋਲੋ, ਹੁਣ ਟਾਈਮ ਆ ਗਿਆ ਬੋਲਣ ਦਾ। ਹਾਂਜੀ, ਸਮਝ ਲਓ ਜੀ। ਹਾਂ, ਤੇ ਦਿਸ ਇਜ਼ ਨਥਿੰਗ ਰੋਂਗ ਅਬਾਊਟ ਇਟ। ਤੇ ਸਰ ਉਧਰੋਂ ਮੇਰੀ ਬੱਚੀ ਬੋਲਦੀ ਨਹੀਂ ਸੀ, ਇਹਦੀ ਪ੍ਰੋਬਲਮ ਹੈ, ਠੀਕ ਹੈ, ਠੀਕ ਹੈ। ਦੂਜੀ ਗੱਲ, ਐਡਾ ਵੱਡਾ ਹੱਥ, ਤੁਹਾਨੂੰ ਕੀ ਲੱਗਦਾ ਅਸੀਂ ਪ੍ਰੀ ਪਲੈਂਡ ਕੀਤਾ ਸੀ ਗੋਲੀਆਂ, ਅਸੀਂ ਪ੍ਰੀ ਪਲੈਂਡ ਖਾ ਲਈਆਂ ਜਾ ਕੇ ਮੇਰੀ ਬੇਟੀ ਮਰ ਗਈ, ਇਹ ਪ੍ਰੀ ਪਲੈਂਡ ਸੀਗਾ ਜੀ ਸਾਰਾ ਜੀ। ਸਰ ਇੱਕ ਚੀਜ਼ ਇਹ ਵੀ ਕਹੀ ਜਾ ਰਹੀ ਹੈ ਕਿ ਜਿਹੜੀ ਪ੍ਰਭਜੋਤ ਹੈ ਉਹਦੇ ਵੀ ਐਕਸਟਰਾ ਮੈਰਿਟਲ ਅਫੇਅਰ ਚੱਲ ਰਹੇ ਹੈ ਜੀ। ਦੇਖੋ ਜੀ, ਹੁਣ ਤਾਂ ਉਹ ਕਾਊਂਟਰ ਅਟੈਕ ਕਰੂਗਾ, ਹੈ ਨਾ ਜੀ, ਓਕੇ। ਇੱਥੇ ਤੇ ਦੇਖੋ, ਇਹ ਪੋਲੀਟਿਕਸ ਹੀ ਤਾਂ ਕਿ ਡਿਪਲੋਮੇਸੀ ਆ ਗਈ, ਇੱਕ ਇਹੋ ਜਿਹੀ ਬੱਚੀ ਜਿਹਨੂੰ ਇੱਕ ਰਸੂਖ ਵਾਲਾ ਪਰਿਵਾਰ ਤੰਗ ਕਰ ਰਿਹਾ ਸੀ। ਅਸੀਂ 5 ਸਾਲ ਤੋਂ ਚੁੱਪ ਬੈਠੇ ਰਹੇ ਹਾਂ, ਜੇ ਅਸੀਂ ਇਕਦਮ ਸਾਹਮਣੇ ਆਏ ਤਾਂ, ਕਿਉਂਕਿ ਉਹਨਾਂ ਕੋਲ ਪੈਸਾ ਹੈ, ਰਸੂਖ ਹੈ, ਭੱਜੇ ਹੋਏ ਨੇ 15 ਦਿਨ ਤੋਂ, ਠੀਕ ਹੈ। ਪੁਲਿਸ ਟ੍ਰੇਸ ਨਹੀਂ ਕਰ ਪਾਈ, ਓਪਨਲੀ ਪ੍ਰੈਸ ਕਾਨਫਰੰਸ ਕਰ ਰਹੀ ਹੈ, ਠੀਕ ਹੈ। ਦੇਖੋ ਕਿੱਡੀ ਵੱਡੀ ਗੱਲ ਹੈ। ਤੇ ਇਹਦੇ ਐਕਸਟਰਾ ਮੈਰਿਟਲ ਅਫੇਅਰ ਖਤਮ ਹੋ ਗਏ, ਉਹ ਗੱਲ ਖਤਮ ਹੋ ਗਈ, ਮੇਰੀ ਬੇਟੀ ਦੀ ਐਕਸਟਰਾ ਮੈਰਿਟਲ ਅਫੇਅਰ ਜਿਹੜੇ ਆਏ ਉਹ ਸਾਹਮਣੇ ਆ ਗਏ, ਹੈ ਨਾ ਜੀ। ਦੇਖੋ ਕਿੱਡੀ ਹਾਸੋਹੀਣੀ ਗੱਲ ਹੈ ਜੀ। ਤੇ ਇਹਨੂੰ ਕਹੋ ਦਿਓ ਪ੍ਰੂਫ ਮੇਰੇ ਕੋਲ, ਤੇ ਮੈਂ ਇਹਦੇ ਪ੍ਰੂਫ ਮੈਂ ਦੇਣਾ। ਇਹ ਕਿਉਂ 15 ਦਿਨ ਤੋਂ ਭੱਜੇ ਹੋਏ, ਅੱਜ 15 ਦਿਨ ਬਾਅਦ ਕਿਉਂ ਕਰ ਰਹੇ ਨੇ ਸਾਰਾ ਕੁਛ? ਸਰ ਦੇ ਹੈਵ ਗੋਟ ਦਾ ਫੋਨ, ਦੇ ਹੈਵ ਮੈਨੀਪੁਲੇਟਿੰਗ ਦਾ ਫੋਨ ਐਂਡ ਦੇ ਡੂਇੰਗ ਆਲ ਦੇ, ਕਿਉਂਕਿ ਦੇਖੋ ਕੀ ਨਹੀਂ ਹੁੰਦਾ ਅੱਜ ਕੱਲ੍ਹ ਡਿਜੀਟਲ ਇੰਡੀਆ ਦੇ ਵਿੱਚ, ਠੀਕ ਹੈ ਨਾ। ਸਰ ਜਿਹੜੇ ਆਰੋਪ ਲਗਾਏ ਜਾ ਰਹੇ ਆ ਉਸ ਦੇ ਦੌਰਾਨ ਤੁਹਾਨੂੰ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਜਿਹੜੇ ਸਨੀ ਵੱਲੋਂ ਜਿਹੜੇ ਪਰਿਜਨ ਆਏ ਸੀਗੇ ਅੱਜ ਉਹਨਾਂ ਦੇ, ਉਹਨਾਂ ਨੇ ਇਹ ਗੱਲ ਦੱਸੀ ਹੈ ਵੀ ਉਹ ਅਰੈਸਟ ਦੇ ਵਿੱਚ ਹੈ ਇਸ ਵੇਲੇ, ਜੇਲ੍ਹ ਦੇ ਵਿੱਚ ਹੈ ਜਿਹਨੇ ਫਾਇਰ ਕੀਤਾ ਸੀ ਮੁੰਡੇ ਨੇ ਜੀ। ਹਾਂਜੀ, ਸੋ ਕੀ ਤੁਹਾਨੂੰ ਇਹ ਗੱਲ ਦੱਸੀ ਨਹੀਂ ਗਈ ਹਾਲੇ ਤੱਕ ਪ੍ਰਸ਼ਾਸਨ ਵੱਲੋਂ? ਕਿਹਨਾਂ ਦੀ ਗੱਲ? ਸੁਰੇਸ਼ ਗੁਗਦਾ ਜੀ ਦੀ ਗੱਲ ਕਰਦੇ ਹੋ? ਹਾਂਜੀ, ਜਿਹਨੇ ਫਾਇਰ ਕੀਤਾ ਸੀ ਮੁੰਡੇ ਨੇ ਜੀ। ਹਾਂ, ਕੁੜਮ ਹੈਗੇ ਨੇ ਮੇਰੇ, ਉਹਨਾਂ ਨੇ ਫਾਇਰ ਕੀਤਾ ਸੀਗਾ ਜੀ, ਠੀਕ ਹੈ। ਲੇਕਿਨ ਉਸ ਤੋਂ ਪਹਿਲਾਂ ਦੇ ਐਪੀਸੋਡ ਕਹਿੰਦੇ ਸੀ, ਦੇਖੋ ਦਿਸ ਇਜ਼ ਅ ਮੈਟਰ ਆਫ ਇਨਵੈਸਟੀਗੇਸ਼ਨ, ਠੀਕ ਹੈ, ਆਈ ਡੋਂਟ ਵਾਂਟ ਟੂ ਕਮੈਂਟ ਔਨ ਇਟ। ਓਕੇ, ਕਿਉਂਕਿ ਉਹਦਾ ਕਾਰਨ ਕੀ ਹੈ ਕਿ ਬੜੀਆਂ ਚੀਜ਼ਾਂ ਨੇ ਉਹ ਸਾਡੇ ਮੂੰਹੋਂ ਕਢਾਉਣਾ ਚਾਹੁੰਦੇ ਨੇ, ਬੋਲਣਾ ਚਾਹੁੰਦੇ ਨੇ। ਦੇਖੋ, ਸੱਚ ਤਾਂ ਲੁਕਣਾ ਨਹੀਂ ਹੈਗਾ, ਬਿਲਕੁਲ, ਜਿੱਥੇ ਮਰਜ਼ੀ ਦੌੜ ਲਵੇ, ਜਿੱਥੇ ਮਰਜ਼ੀ ਭੱਜੇ, ਜੋ ਮਰਜ਼ੀ ਕਰ ਲਵੇ, ਜਿਹੜੀ ਮਰਜ਼ੀ ਪ੍ਰੈਸ ਕਾਨਫਰੰਸ ਕਰ ਲਵੇ, ਠੀਕ ਹੈ ਜੀ, ਐਂਡ ਆਫ ਦਾ ਡੇ ਟਰੂਥ ਵਿਲ ਕਮ ਆਊਟ। ਮੇਰਾ ਪੱਖ ਤਾਂ ਸਿਰਫ ਇੰਨਾ ਹੀ ਹੈ ਕਿ ਮੈਨੂੰ ਮੇਰਾ ਦੋਤਾ ਦਿੱਤਾ ਜਾਵੇ, ਮੇਰੀ ਇੱਕ ਬੱਚੀ ਚਲੀ ਗਈ ਹੈ, ਦੈਟ ਇਜ਼ ਆਲ। ਮੈਨੂੰ ਉਹਨਾਂ ਪਰਿਵਾਰ ਨਾਲ ਕੋਈ ਗਰੱਜ ਨਹੀਂ ਹੈ ਕਿਸੇ ਨਾਲ, ਦੁਸ਼ਮਣੀ ਨਹੀਂ ਕੱਢ ਰਿਹਾ ਸੀ। ਇੱਕ ਬੱਚੀ ਦੁਖੀ ਹੋ ਰਹੇ 5 ਸਾਲਾਂ ਤੋਂ, ਉਹਨੂੰ ਬਾਰ ਬਾਰ ਤੰਗ ਕੀਤਾ ਜਾ ਰਿਹਾ ਹੋਵੇ, ਫਿਰ ਉਹ ਕਹਿੰਦੇ ਅਸੀਂ ਤੰਗ ਨਹੀਂ ਕਰ ਰਹੇ। ਦੇਖੋ, ਇੱਕ ਪੈਸੇ ਵਾਲਾ ਪਰਿਵਾਰ ਹੈ, ਗੱਡੀਆਂ 10 ਖੜੀਆਂ ਨੇ, 20 ਖੜੀਆਂ ਨੇ, ਤੁਸੀਂ ਇੱਕ ਪਟੈਕਸ ਤੇ ਘੁੰਮਣ ਚਲੇ ਜਾਂਦੇ ਹੋ, 2 ਦਿਨ ਬੰਦੇ ਨੂੰ ਖੁਸ਼ ਰੱਖੇ, ਜਿਹਨੂੰ ਤੁਸੀਂ ਤੰਗ ਕਰਦੇ ਹੋ, ਮੇਰੇ ਕੋਲ ਤੁਸੀਂ ਆਉਣ ਨਹੀਂ ਦਿੰਦੇ ਉਹਨੂੰ, ਠੀਕ ਹੈ। ਇਹਦੇ 'ਚ ਕੋਈ ਡਬਲ ਫੈਕਟ ਨਹੀਂ ਹੈਗਾ, ਸਾਰੇ ਰਿਸ਼ਤੇਦਾਰਾਂ ਨੂੰ ਵੀ ਪਤਾ ਇਹਨਾਂ ਦੇ। ਔਰ ਜੇ ਉਹ ਰਿਸ਼ਤੇਦਾਰ ਬੋਲਦੇ ਨੇ ਤਾਂ ਬੜੇ ਝੂਠ ਬੋਲਦੇ ਨੇ ਉਹਨਾਂ ਦੇ, ਔਰ ਜੋ ਤੁਸੀਂ ਦੱਸ ਰਹੇ ਹੋ ਕਿ ਆਡੀਓ ਉਹ ਕਰ ਰਹੇ ਨੇ, ਇਟ ਇਜ਼ ਵੈਰੀ ਅਨਫੋਰਚੁਨੇਟ ਕਿ ਐਸੇ ਮੌਕੇ ਤੇ ਉਹਨਾਂ ਚਾਹੀਦਾ ਸੀਗਾ। ਮੈਂ ਇਹਨਾਂ ਦੇ ਮਦਰ ਇਨ ਲਾਅ, ਮੇਰੀ ਬੇਟੀ ਦੇ ਗੇਟ ਤੇ ਖੜੇ ਸੀ ਜਦੋਂ ਗੋਲੀਆਂ ਚੱਲ ਰਹੀਆਂ ਸੀ, ਇਹਨੇ ਇੱਕ ਵਾਰ ਵੀ ਆਪਣੇ ਹਸਬੈਂਡ ਨੂੰ ਰੋਕਿਆ? ਸਰ ਉਹਨਾਂ ਦਾ ਇਹ ਕਹਿਣਾ ਹੈ ਵੀ ਜਦੋਂ ਇਹ ਸਾਰਾ ਕੁਝ ਹੋ ਗਿਆ ਉਸ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਾ ਦੇ ਵਰ ਨਾਟ ਇਨਵੋਲਵਡ? ਜੀ ਨਹੀਂ ਜੀ, ਇਹ ਪੁਲਿਸ ਕੋਲ ਡੀਵੀਆਰ ਹੈਗੀ ਹੈ, ਡੀਵੀਆਰ ਰਿਕਾਰਡਡ ਹੈਗੀ ਪੁਲਿਸ ਕੋਲ, ਠੀਕ ਹੈ ਜੀ। ਹਾਂ, ਮੇਰੀ ਬੇਟੀ ਦੇ ਫੋਨ 'ਚ ਵੀ ਵੀਡੀਓ ਰਿਕਾਰਡਡ ਹੈਗਾ, ਠੀਕ ਹੈ, ਠੀਕ ਹੈ, ਜਿਹਦੀ ਡੈਥ ਹੋ ਗਈ ਹੈ, ਠੀਕ ਹੈ ਜੀ, ਆਈ ਹੈਵ ਗਾਟ ਦਾ ਐਵੀਡੈਂਸ। ਓਕੇ, ਤੇ ਦੂਜੀ ਗੱਲ, ਉਹਦੇ ਗਲ ਸਿਰ 'ਚੋਂ ਜਿਹੜਾ ਬੁਲਟ ਨਿਕਲਿਆ ਜਦੋਂ ਘਰ ਦੇ ਵਿੱਚ ਅਵੇਲੇਬਲ ਹੈਗੇ, ਸ਼ੀ ਵਾਸ ਪ੍ਰੋਵੋਕਿੰਗ, ਮਾਈ ਮਦਰ ਇਨ ਲਾਅ ਪ੍ਰੋਵੋਕ ਕਰ ਰਹੀ ਹੈ ਉਹਨਾਂ ਨੂੰ, ਇਹਨਾਂ ਦੀ, ਮੇਰੀ ਬੇਟੀ ਦੀ ਮਦਰ ਇਨ ਲਾਅ, ਚਲੋ ਤੁਸੀਂ ਕਰਦੇ ਕਿਉਂ, ਕਰੋ ਜਲੂਸ ਕੱਢੇ ਹੋਏ ਸਾਡਾ ਨਾਲ, ਪੂਰਾ ਮਹੱਲਾ ਉੱਥੇ ਸੀਗਾ, ਤੇ ਐਵਰੀਬਡੀ ਨਿਊ ਇਟ। ਇਹ ਨਹੀਂ ਹੈ ਕਿ ਤੁਸੀਂ ਚੰਗੀ ਐਕਸੈਂਟ ਬਣ ਗਏ ਤਾਂ ਤੁਸੀਂ ਚੰਗੀ ਇਮੇਜ ਦੇ ਹੋਗੇ, ਓਕੇ, ਠੀਕ ਹੈ। ਕਿਸੇ ਕਮਜ਼ੋਰ ਬੰਦੇ ਤੇ ਨਿਸ਼ਾਨਾ ਲਾਉਣਾ ਬੜਾ ਆਸਾਨ ਹੁੰਦਾ ਜੀ, ਬਹੁਤ ਆਸਾਨ ਹੁੰਦਾ। ਜੇ ਅੰਦੇ ਸੀਗੇ ਇਹਨਾਂ ਨੂੰ ਤਾਂ ਸਕੂਲ ਕੇ ਸਾਹਮਣੇ ਆਉਂਦਾ, ਮੈਂ ਹਾਸਪਿਟਲ ਸੀਗਾ ਜਲੰਧਰ, ਇਹ ਕਿਉਂ ਨਹੀਂ ਆਇਆ, ਕਿਉਂ ਫਰਾਰ ਹੋਇਆ? ਆਲਰਾਈਟ, ਕਿਹੜੇ ਹਾਸਪਿਟਲ ਸੀਗੇ ਜੀ ਤੁਹਾਡੇ? ਮੈਂ ਜੋਹਲ ਹਾਸਪਿਟਲ ਜਲੰਧਰ ਸੀਗਾ ਜੀ, ਮੇਰੀ ਬੇਟੀ ਡੈਥ ਹੋ ਗਈ, ਇਹਨਾਂ ਦਾ ਕੋਈ ਰਿਸ਼ਤੇਦਾਰ ਸਾਨੂੰ ਕੰਟੈਕਟ ਕਰ ਸਕਦਾ ਸੀ? ਇੰਨੇ ਦੁੱਧ ਦੁੱਲੇ ਹੋਏ ਸੀਗੇ ਇਹ, ਇੰਨੇ ਸਾਫ਼ ਸੁਥਰੇ ਮੰਨਦੇ ਸੀ, ਦੇ ਕੁਡ ਹੈਵ ਕਮ ਟੂ ਅਸ, ਅਸੀਂ 2 ਗਾਲਾਂ ਕੱਢ ਲੈਂਦੇ, ਕੁਛ ਹੋਰ ਕਰ ਲੈਂਦੇ, ਪਰ ਸੜਕੋਂ ਆਉਂਦੇ ਤਾਂ ਸੀ ਨਾ ਬੈਲ ਵਿਸ਼ ਪੁੱਛਣ ਲਈ। ਬਿਲਕੁਲ, ਇਹਨਾਂ ਦਾ ਭੱਜਣ ਦਾ ਕੋਈ ਪਰਪਸ ਕੀ ਹੈ ਦੱਸੋ ਮੈਨੂੰ ਪਹਿਲਾਂ? ਅੱਜ 15 ਦਿਨ ਬਾਅਦ ਇਹ ਪ੍ਰੈਸ ਕਾਨਫਰੰਸ ਕਰ ਰਹੇ ਨੇ ਆਹ ਕਹਿਣ ਵਾਸਤੇ ਕਿ ਅਸੀਂ, ਮੇਰੀ ਬੇਟੀ ਚਲੋ ਕਰੈਕਟਰ ਗਲਤ ਹੈ ਜੀ, ਮੰਨ ਲਓ,
ਮੇਰੀ ਲਾਸ਼ ਦੇ ਉੱਪਰ ਜਾਊਂਗਾ ਮੈਂ ਗੋਲੀਆਂ ਚਲਾਊਂਗਾ ਤੇ ਉਹ ਗੋਲੀਆਂ ਉਹਨਾਂ ਨੇ ਚਲਾਈਆਂ ਮੈਂ ਚਲਾਈਆਂ ਦੱਸੋ ਤੇ ਸਰ ਹੋ ਜਾਣਾ ਮੂੰਹ ਚੋਂ ਗੱਲਾਂ ਕੱਢ ਦੇਣੀਆਂ ਉਹ ਦੇਖੋ ਹਰ ਬੰਦੇ ਘਰ ਦੇ ਵਿੱਚ ਜਦੋਂ ਗਰਮਾ ਗਰਮੀ ਹੁੰਦੀ ਨਾ ਬੋਲ ਬੁਲਾਈ ਹੋ ਜਾਂਦੀ ਹੁੰਦੀ ਹੈ ਜੀ ਲੇਕਿਨ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਹਾਡੇ ਮਨ 'ਚ ਗਰਜ ਹੁੰਦੀ ਹੈ ਕਿਸੇ ਖਿਲਾਫ ਤੇ ਸਰ ਲੜਕੇ ਦਾ ਜਿਸ ਦੇ ਨਾਲ ਐਕਸਟਰਾ ਮੈਰਿਟਲ ਅਫੇਅਰ ਚੱਲ ਰਹੀ ਹੈ ਕੀ ਤੁਹਾਨੂੰ ਉਸ ਲੜਕੀ ਦਾ ਨਾਮ ਪਤਾ ਲਤਾ ਚੌਹਾਨ ਹੈ ਜੀ ਐਕਸਨ ਹੈ ਬਹੁਤ ਮਸ਼ਹੂਰ ਹਸਤੀ ਹੈ ਇਹਦੇ ਨਾਲ ਕੁਲੀਗ ਹੈ ਦੀ ਇਹਦੇ ਰਿਕਾਰਡਸ ਦੇ ਮੇਰੇ ਕੋਲ ਜਦੋਂ ਕਹੋਗੇ ਮੈਂ ਵੀਡੀਓ ਇਹਦੀ ਆਡੀਓ ਸਾਰੀ ਵਾਇਰਲ ਕਰ ਦਿਆਂਗਾ ਜੀ ਅਸੀਂ ਚੁੱਪ ਕਰਕੇ ਬੈਠੇ ਹਾਂ ਅਸੀਂ 5 ਸਾਲ ਇਸ ਕਰਕੇ ਚੁੱਪ ਕਰਕੇ ਬੈਠੇ ਤੇ ਕੁੜੀ ਵਾਲੇ ਹਾਂ ਆਪਣਾ ਆਪਣਾ ਢਿੱਡ ਝੱਗਾ ਚੱਕਦੇ ਢਿੱਡ ਆਪਣਾ ਹੀ ਨਿਗਾਹ ਹੁੰਦਾ ਅਸੀਂ ਇੰਨੇ ਚਾਅ ਨਾਲ ਸਤਿਕਾਰ ਨਾਲ ਵਿਆਹ ਇਹਨੂੰ ਬੱਚੀ ਨੂੰ ਉੱਥੇ ਇੰਨਾ ਆਦਰ ਮਾਨ ਸਤਿਕਾਰ ਪਰਿਵਾਰ ਨੂੰ ਦਿੱਤਾ ਅੱਜ ਇਹਨਾਂ ਤੇ ਬਿਪਤਾ ਪਈ ਹੈ ਇਹਨੂੰ ਲੱਗਿਆ ਕਿ ਸਾਡੇ ਤੋਂ ਗਲਤੀ ਹੋਈ ਗਲਤੀ ਮੰਨਣ ਦੀ ਬਜਾਏ ਦੇ ਡੂਇੰਗ ਸ਼ਿਟ ਇਹਨਾਂ ਨੂੰ ਚਾਹੀਦਾ ਸੀ ਕਿ ਬੱਚਾ ਇਮੀਡੀਏਟਲੀ ਮਦਰ ਦੇ ਹਵਾਲੇ ਕਰੋ ਠੀਕ ਹੈ ਮੇਰੇ ਨਾਲ ਆ ਕੇ ਗੱਲ ਵੀ ਕਰਨ ਤੇ ਮੈਂ ਆਈ ਐਮ ਰੈਡੀ ਟੂ ਕੰਪਰੋਮਾਈਜ਼ ਇਨ ਸਰਟਨ ਸੈਕਿੰਡ ਜਾਣਾ ਦੁਨੀਆ ਇੱਧਰ ਦੀ ਉੱਧਰ ਹੋ ਜਾਏ ਮੈਂ ਝੂਠਾ ਸਾਬਤ ਹੋਊਂਗਾ ਤਾਂ ਮੈਂ ਸੁਸਾਈਡ ਕਿਉਂਕਿ ਮੈਂ ਪਾਗਲ ਨਹੀਂ ਮੇਰੀ ਗੱਲ ਕਹੀ ਹੋਈ ਨੂੰ ਉਹਨੂੰ ਮੈਨੀਪੁਲੇਟ ਕਰਕੇ ਪੇਸ਼ ਕੀਤਾ ਜਾ ਰਿਹਾ ਕਿਸੇ ਗੱਲ ਨੂੰ ਤੇ ਬੜਾ ਈਜ਼ੀ ਹੈ ਜਦੋਂ ਤੁਹਾਡੇ ਕੋਲ ਕੁਛ ਨਹੀਂ ਹੁੰਦਾ ਨਾ ਕਿਸੇ ਦੇ ਕਰੈਕਟਰ ਤੇ ਉਂਗਲਾਂ ਚੱਕਣੀ ਸ਼ੁਰੂ ਕਰ ਦੋ ਠੀਕ ਹੈ ਜੀ ਇਹ ਬੜਾ ਆਬਵੀਅਸ ਹੈ ਇਹ ਪੋਲੀਟੀਸ਼ੀਅਨਸ ਵੀ ਕਰਦੇ ਆ ਐਂਡ ਹੀ ਇਜ਼ ਅ ਵੈਰੀ ਗੁੱਡ ਪਲੇਅਰ ਓਕੇ ਮੇਰੀ ਗੋਲੀਆਂ ਲੱਗੀਆਂ ਦੋ ਕਿਸੇ ਇੱਕ ਰਿਸ਼ਤੇਦਾਰ ਵੀ ਇਹਨੇ ਪੁੱਛਿਆ ਵੀ ਮੇਰਾ ਹਾਲ ਚਾਲ ਆਖਿਆ ਤਾਂ ਕਿਸੇ ਮੇਰੀ ਬੇਟੀ ਮਰ ਗਈ ਉਹਦੇ ਕਿਸੇ ਸੰਸਕਾਰ ਤੇ ਆਏ ਹੋਣ ਕਿਸੇ ਦੇ ਤੁਹਾਡੇ ਵੀ ਫਾਇਰ ਹੋਇਆ ਜੀ ਤੁਹਾਡੇ ਉੱਤੇ ਵੀ ਮੇਰੇ ਦੋ ਗੋਲੀਆਂ ਲੱਗੀਆਂ ਹੋਈਆਂ ਨੇ ਜੀ ਆਈ ਐਮ ਨਾਟ ਵੈਲ ਐਟ ਆਲ ਠੀਕ ਹੈ ਜੇ ਮੈਂ ਚਲੇ ਜਾਂਦਾ ਤੁਹਾਡੇ ਉਹਨੇ ਚਾਰਾਂ ਦੀ ਗੋਲੀਆਂ ਮਾਰੀਆਂ ਨੇ ਚਾਰਾਂ ਦੀ ਤੁਹਾਡੇ ਬੁਲਟ ਕਿੱਥੇ ਲੱਗੀ ਹੈ ਮੇਰੇ ਪੇਟ ਦੇ ਵਿੱਚ ਹੀ ਹੈ ਜੀ ਲੰਗਸ ਦੇ ਵਿੱਚ ਬੁਲਟ ਹੈ ਮੇਰੀ ਗਰਦਨ ਦੇ ਉੱਤੇ ਬੁਲਟ ਹੈ ਔਰ ਇਹਨਾਂ ਦਾ ਪਲਾਨ ਇਹੀ ਸੀਗਾ ਕਿ ਮੇਰੇ ਸਨੀ ਦਾ ਤੇ ਇਹਨਾਂ ਦਾ ਕਿ ਚਾਰਾਂ ਨੂੰ ਖਤਮ ਕਰ ਦਿਓ ਔਰ ਹੀ ਹੈਡ ਟੂ ਰਿਮੇਨ ਆਊਟ ਆਫ ਦਾ ਸੀਨ ਤਾਂ ਕਿ ਮੇਰੇ ਤੇ ਗੱਲ ਨਾ ਆਵੇ ਕਿਉਂਕਿ ਆਪਣੇ ਬੱਚਿਆਂ ਨਾਲ ਬੱਚਿਆਂ ਦੇ ਸਿਰ ਤੇ ਚੜ ਕੇ ਗੱਲ ਕਰਦਾ ਸੀ ਹਮੇਸ਼ਾ ਹੀ ਹੋਰ ਕਿਸ ਦੀ ਬੁਲਟ ਲੱਗੀ ਹੈ ਹਾਂਜੀ ਹੋਰ ਕਿਸ ਨੂੰ ਬੁਲਟ ਲੱਗੀ ਹੈ ਮੇਰੀ ਬੇਟੀ ਦੇ ਮਾਰੀ ਹੈ ਜੀ ਬੁਲਟ ਰਿਕਾਰਡਡ ਹੈਗਾ ਐਵੀਡੈਂਸ ਹੈਗਾ ਲੱਗੀ ਨਹੀਂ ਉਹਦੇ ਬਚ ਗਈ ਦੋ ਬੁਲਟ ਮਾਰੇ ਨੇ ਉਹਨੇ ਮੇਰੀ ਮਿਸਿਸ ਦੇ ਮਾਰੇ ਨੇ ਠੀਕ ਹੈ ਹੁਣ ਦੱਸੋ ਐਡੀ ਵੱਡੀ ਕੋਈ ਗੱਲ ਹੋਈ ਬਹਿ ਕੇ ਸੌਰਟ ਇਟ ਆਊਟ ਹੋ ਸਕਦਾ ਸੀਗਾ ਚੀਜ਼ ਨੂੰ ਲੇਕਿਨ ਉਹਨੇ ਸੌਰਟ ਆਊਟ ਨਹੀਂ ਕੀਤਾ ਹੀ ਕੇਮ ਆਊਟ ਵਿਦ ਅ ਰਿਵੋਲਵਰ ਐਂਡ ਸਟਾਰਟਡ ਸ਼ੂਟਿੰਗ ਔਰ ਇਹ ਜੋ ਪ੍ਰੈਸ ਕਾਨਫਰੰਸ ਦੇ ਰਿਸ਼ਤੇਦਾਰ ਕਰ ਰਹੇ ਨੇ ਕਿਹੜੇ ਰਿਸ਼ਤੇਦਾਰ ਨੇ ਕੀਤੀ ਜੀ ਪ੍ਰੈਸ ਕਾਨਫਰੰਸ ਇਹਨਾਂ ਦੀ ਰਕੇਸ਼ ਜੀ ਆਏ ਸੀਗੇ ਜੀ ਇੱਥੇ ਹਾਂ ਰਕੇਸ਼ ਜੀ ਆਏ ਸੀ ਨਾ ਰਕੇਸ਼ ਜੀ ਨੂੰ ਪੁੱਛੋ ਜਰਾ ਇੱਕ ਸਾਡੇ ਬਾਰੇ ਪੁੱਛੋ ਵੀ ਅਸੀਂ ਅਸੀਂ ਕੀ ਉਹਨਾਂ ਨੂੰ ਕਿੱਥੋਂ ਪਤਾ ਲੱਗਿਆ ਵੀ ਮੇਰੀ ਬੱਚੀ ਸ਼ੀ ਵਾਜ਼ ਨਾਟ ਗੁੱਡ ਐਟ ਕਰੈਕਟਰ ਉਹਨਾਂ ਨਾਲ ਮੇਰੀ ਕਦੇ ਮੁਲਾਕਾਤ ਨਹੀਂ ਹੋਈ ਅੱਜ ਤੱਕ ਕਦੇ ਫੰਕਸ਼ਨ ਵਾਲੇ ਕਦੇ ਮਿਲੇ ਮੇਰੇ ਬਾਰੇ ਮੈਂ ਉੱਥੇ ਫਗਵਾੜੇ ਪ੍ਰਿੰਸੀਪਲ ਰਿਹਾ ਮੇਰੇ ਬਾਰੇ ਪੁੱਛ ਕੇ ਦੇਖ ਲਓ ਉੱਥੇ ਕਿਸੇ ਨੂੰ ਠੀਕ ਹੈ ਜੀ ਮਿੰਨਤਾਂ ਕਰ ਕਰਕੇ ਰਿਸ਼ਤਾ ਲਿਆ ਇਹਨਾਂ ਨੇ ਮਿੰਨਤਾਂ ਕਰ ਕਰਕੇ ਰਿਸ਼ਤਾ ਲਿਆ ਔਰ ਇਹਨਾਂ ਕੋਲ ਹੁਣ ਕੋਈ ਚਾਰਾ ਨਹੀਂ ਹੈਗਾ ਜਾਣ ਬੁੱਝ ਕੇ ਕਿਉਂਕਿ ਬੇਲ ਨੇੜੇ ਆ ਗਈ ਹੈ 4 ਤਰੀਕ ਨੂੰ ਸੁਣਵਾਈ ਹੈ ਉਹ ਸਿੰਪਥੀ ਲੱਭ ਰਹੇ ਆ ਠੀਕ ਹੈ ਪਬਲਿਕ ਸਿੰਪਥੀ ਲੱਭਣ ਦੀ ਕੋਸ਼ਿਸ਼ ਕਰ ਰਹੇ ਕੋਈ ਗੱਲ ਨਹੀਂ ਅਸੀਂ ਸਾਨੂੰ ਸਿੰਪਥੀ ਨਹੀਂ ਚਾਹੀਦੀ ਸਾਨੂੰ ਤਾਂ ਜਸਟਿਸ ਚਾਹੀਦਾ ਇਟ ਮੀਨਸ ਤੁਸੀਂ ਵੀ ਹਾਲੇ ਪ੍ਰੋਪਰ ਬੈੱਡ ਰੈਸਟ ਤੇ ਹੀ ਹੋ 100% ਬੈੱਡ ਰੈਸਟ ਤੇ ਮੇਰੀ ਅੱਜ ਚੈਸਟ ਪਾਈਪ ਮੈਂ ਅੱਜ ਕਢਵਾ ਕੇ ਆਇਆ ਔਰ ਡਾਕਟਰ ਨੇ 24 ਘੰਟੇ ਮੈਨੂੰ ਰੈਸਟ ਉੱਤੇ ਕਿਹਾ ਵੀ ਤੁਸੀਂ ਹਿੱਲਣਾ ਨਹੀਂ ਹੈ 5-7 ਦਿਨ ਤੇ ਬਿਲਕੁਲ ਵੀ ਬੈੱਡ ਤੋਂ ਠੀਕ ਹੈ ਔਰ ਇਹ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਕਿ ਬੱਚਾ ਲਈ ਫਿਰਦੇ ਨੇ ਬਾਹਰ ਕੇ ਬੱਚਾ ਸਾਡੇ ਹਵਾਲੇ ਕੀਤਾ ਜਾਵੇ ਉਹ ਨਹੀਂ ਕਰ ਰਹੇ ਕਾਊਂਟਰ ਉਹ ਕਰ ਰਹੇ ਨੇ ਪ੍ਰੈਸ ਕਾਨਫਰੰਸ ਕਿ ਜਿਵੇਂ ਇਹਨਾਂ ਨੂੰ ਗੋਲੀ ਮਾਰਨੀ ਕੋਈ ਛੋਟਾ ਕੰਮ ਹੈ ਜੀ ਗੋਲੀ ਕਾਰਨ ਮਰ ਜਾਣਾ ਕਿਸੇ ਦਾ ਛੋਟਾ ਗੱਲ ਹੈ ਇਹਨੂੰ ਇੰਨਾ ਛੋਟਾ ਬਣਾ ਦਿੱਤਾ ਇਹਨਾਂ ਨੇ ਇਹਨਾਂ ਤੇ ਇਲਜ਼ਾਮ ਜਿਹੜੇ ਲੱਗੇ ਉਹ ਵੱਡੇ ਲੱਗ ਰਹੇ ਨੇ ਇਹਨਾਂ ਨੂੰ ਬੱਚੀ ਮਾਰਨੀ ਛੋਟੀ ਲੱਗ ਰਹੀ ਹੈ ਇਹਨਾਂ ਨੂੰ ਮੇਰੇ ਗੋਲੀ ਮਾਰਨੀ ਇਹਨਾਂ ਨੂੰ ਛੋਟਾ ਕੰਮ ਲੱਗ ਰਿਹਾ ਸਰ ਇੱਕ ਚੀਜ਼ ਮੈਨੂੰ ਬੱਚੀ ਤੇ ਇਲਜ਼ਾਮ ਲਗਾਉਣਾ ਬੱਚੀ ਤੇ ਇਲਜ਼ਾਮ ਲਗਾ ਆਪਣੇ ਬੱਚੇ ਨੂੰ ਕੱਢ ਕੇ ਲੈ ਜਾਣਾ ਉਹ ਵੱਡਾ ਲੱਗ ਰਿਹਾ ਇਹਨਾਂ ਨੂੰ ਕਿੱਦਾਂ ਮੁੱਦੇ ਨੂੰ ਡਾਈਵਰਟ ਕਰਨਾ ਚਾਹੁੰਦੇ ਨੇ ਇਹ ਰੱਬ ਬਖਸ਼ੇਗਾ ਨਹੀਂ ਜੀ ਇਹਨਾਂ ਨੂੰ ਬਿਲਕੁਲ ਠੀਕ ਸਰ ਬਖਸ਼ੇਗਾ ਨਹੀਂ ਰੱਬ ਇਹਨਾਂ ਨੂੰ ਇਹ ਇਕੱਲੇ ਇਕੱਲੇ ਦੀ ਨਰਾਤਿਆਂ 'ਚ ਕੁੜੀ ਮਾਰੀ ਇਹਨਾਂ ਨਰਾਤਿਆਂ ਦੇ ਵਿੱਚ ਕੁੜੀ ਮਾਰੀ ਇਹਨਾਂ ਨੇ ਜੀ ਸਰ ਔਰ ਇਹ ਇਹ ਦੇਖੋ ਤੁਸੀਂ ਕਿੱਡੀ ਵੱਡੀ ਤ੍ਰਾਸਦੀ ਹੈ ਹਿੰਦੁਸਤਾਨ ਦੀ ਕਿ ਜਸਟਿਸ ਨੂੰ ਆਪਣੇ ਹੱਥ 'ਚ ਲੈ ਕੇ ਤੁਸੀਂ ਕਾਨੂੰਨ ਨਾਲ ਕਿੱਦਾਂ ਖਿਲਵਾੜ ਕਰਦੇ ਹੋ ਕਿੱਦਾਂ ਮੈਨੀਪੁਲੇਟ ਕਰਦੇ ਹੋ ਉਹਦੇ ਫੋਨ ਉਹਦੇ ਕੋਲ ਨੇ ਕੁਛ ਵੀ ਮੈਨੀਪੁਲੇਟ ਕਰ ਰਿਹਾ ਹੋਊਗਾ ਫੋਨ ਦੇ ਨਾਲ ਜੀ ਆਲਰਾਈਟ ਜੀ ਅੱਜ ਇਸ ਕਿਸੇ ਨੂੰ ਮੇਲ ਕਰਨੀ ਕਿਸੇ ਨੂੰ ਮੇਲ ਮੰਗਵਾਉਣੀ ਕਿੰਨਾ ਕੋਈ ਔਖਾ ਕੰਮ ਹੈ ਵਿੱਚ ਕਿਸੇ ਚੀਜ਼ ਨੂੰ ਪਲਾਂਟ ਕਰ ਦੇਣਾ ਵਿੱਚ ਕਿਸੇ ਚੀਜ਼ ਨੂੰ ਕਰ ਦੇਣਾ ਕੋਈ ਸੌਖ ਅੱਜ ਦੇ ਡੇਟ 'ਚ ਕੋਈ ਔਖਾ ਕੰਮ ਨਹੀਂ ਹੈਗਾ ਜੀ ਇਟਸ ਵੈਰੀ ਈਜ਼ੀ ਟੂ ਡੂ ਮਤਲਬ ਐਵੀਡੈਂਸ ਕਿਤੇ ਨਾ ਕਿਤੇ ਉਹ ਕਰ ਰਹੇ ਨੇ ਟੈਂਪਰ ਕਰ ਰਹੇ ਨੇ ਟ੍ਰਾਇਲ ਕੇਸ ਕੋ ਦੇਖੋ ਜੀ ਐਵੀਡੈਂਸ ਤੇ ਮੇਰੀ ਗੱਲ ਸੁਣ ਐਵੀਡੈਂਸ ਮੇਜਰ ਗੱਲ ਹੈ ਮੇਰੀ ਬੱਚੀ ਮਾਰੀ ਹੈ ਐਵੀਡੈਂਸ ਮੁੱਦਾ ਮੇਨ ਹੋਇਆ ਉਹ ਮੁੱਦੇ ਤੋਂ ਅਸੀਂ ਨਹੀਂ ਭਟਕਣਾ ਠੀਕ ਹੈ ਮੇਰੇ ਗੋਲੀਆਂ ਮਾਰੀਆਂ ਨੇ ਠੀਕ ਹੈ ਜੀ ਔਰ ਕਾਰਨ ਕੌਣ ਹੈ ਸਨੀ ਗੋਗਨਾ ਕਾਰਨ ਹੈ ਉਹ ਸੁਰੇਸ਼ ਗੋਗਨਾ ਨਾਲ ਤਾਂ ਮੇਰਾ ਕੋਈ ਝਗੜਾ ਨਹੀਂ ਹੈਗਾ ਠੀਕ ਸੁਰੇਸ਼ ਗੋਗਨਾ ਨਾਲ ਮੇਰਾ ਝਗੜਾ ਜੀ ਕੋਈ
ਬਿਲਕੁਲ ਠੀਕ ਹੈ। ਔਰ ਰਾਕੇਸ਼ ਕੁਮਾਰ ਜੀ ਉਹਨਾਂ ਦੀ ਆਪਣਾ ਐਕਸਟਰਾ ਮੈਰਿਟਲ ਅਫੇਅਰ ਹੈ ਜਿਹਦੀ ਉਹ ਗੱਲ ਕਰ ਰਹੇ ਆ, ਇਹ ਫੈਮਿਲੀ ਆਪਣੀ ਕਰਪਟ ਹੈ ਕਿ ਉਹਦੀ ਦੂਜੀ ਵਾਈਫ ਨਾਲ ਰਹਿ ਰਿਹਾ ਉਹ, ਪਹਿਲੀ ਵਾਈਫ ਛੱਡ ਕੇ। ਮੈਂ ਮੇਰੇ ਤੋਂ ਪੁੱਛੋ ਤੁਸੀਂ, ਐਂਡ ਹੀ ਇਜ਼ ਟਾਕਿੰਗ ਅਬਾਊਟ ਕਰੈਕਟ, ਉਹਦੀ ਸਾਲੀ ਨਾਲ ਰਹਿ ਗਿਆ, ਸਕੀ ਸਾਲੀ ਦੇ ਨਾਲ ਰਹਿ ਰਿਹਾ, ਸਾਲੇ ਹਾਰ ਨਾਲ ਰਹਿ ਰਿਹਾ। ਜਿੱਥੇ ਲੜਕੀ ਦੇ ਸਹੁਰੇ ਪਰਿਵਾਰ ਨੇ ਮੰਗ ਕੀਤੀ ਹੈ ਕਿ ਉਹਨਾਂ ਦੇ ਪਰਿਵਾਰ ਦੇ ਜੀਆਂ ਤੇ ਕੀਤੀ FIR ਵਾਪਸ ਲਈ ਜਾਵੇ, ਉੱਥੇ ਹੀ ਦੂਜੇ ਪਾਸੇ ਲੜਕੀ ਦੇ ਪਰਿਵਾਰ ਨੇ ਲੜਕੀ ਦੇ ਸਹੁਰੇ ਤੇ ਵੱਡੇ ਇਲਜ਼ਾਮ ਲਗਾਏ ਨੇ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਰਾਜਦੀਪ ਝੱਠਾ, ਜਲੰਧਰ, ਦੇਖਦੇ ਰਹੋ ਦੈਨਿਕ ਸਵੇਰਾ TV। ਮੀਆਂ ਰਫੀਕ ਮੁਹੰਮਦ, ਸਾਰੀਆਂ ਥਾਵਾਂ ਤੋਂ ਮਾਯੂਸ ਅਤੇ ਨਿਰਾਸ਼ ਹੋਣ ਵਾਲੇ, ਇੱਕ ਵਾਰ ਫੋਨ ਜ਼ਰੂਰ ਕਰੋ, ਜਿਵੇਂ ਚਾਹੋਗੇ ਉਵੇਂ ਹੋਏਗਾ। ਇਟਸ ਮਾਈ ਪ੍ਰੋਮਿਸ, ਇਮੀਡੀਏਟਲੀ ਰਿਜ਼ਲਟ ਓਪਨ ਚੈਲੰਜ, ਇਲਮਾ ਦੇ ਮਾਹਿਰ A to Z ਸਮੱਸਿਆਵਾਂ ਫੋਨ ਤੇ ਘਰ ਬੈਠੇ ਕਰਵਾਓ ਹੱਲ, ਵਸ਼ੀਕਰਨ ਅਤੇ ਮੁੱਠ ਕਰਨੀ, ਲਵ ਮੈਰਿਜ, ਸੌਤਨ ਅਤੇ ਦੁਸ਼ਮਣ ਤੋਂ ਛੁਟਕਾਰਾ, ਪੱਕਾ ਕੰਮ, ਪੱਕਾ ਹੱਲ, 101% ਗਰੰਟੀ, ਸਭ ਤੋਂ ਪਹਿਲਾਂ ਕੰਮ ਕਰਨ ਦਾ ਵਾਅਦਾ, ਨੌਕਰੀ, ਪ੍ਰਮੋਸ਼ਨ, ਕਾਰੋਬਾਰ 'ਚ ਪਰੇਸ਼ਾਨੀ, ਘਰ 'ਚ ਝਗੜਾ, ਕੋਰਟ ਕੇਸ, ਤਲਾਕ, ਪ੍ਰੋਪਰਟੀ ਝਗੜਾ, ਪਤੀ ਪਤਨੀ ਛਣਬਣ, ਜਾਦੂ ਟੋਣਾ, ਮਣਮੋਣੀ, ਵਸ਼ੀਕਰਨ ਕਰਵਾਓ ਜਾਂ ਤੁੜਵਾਓ, ਰੁੱਸੇ ਨੂੰ ਮਨਾਉਣਾ, ਮੋਬਾਈਲ 84 374 94 44 84 374 94 48। ਪੰਡਿਤ ਰਾਧੇ ਸ਼ਰਮਾ, ਚਮਤਕਾਰ ਹੁੰਦੇ ਵੇਖੋ ਆਪਣੀਆਂ ਅੱਖਾਂ ਦੇ ਸਾਹਮਣੇ, 24 ਘੰਟੇ ਵਿੱਚ ਪਾਓ ਹਰ ਪਰੇਸ਼ਾਨੀ ਦਾ ਹੱਲ, ਮੁਸਲਮਾਨੀ, ਰੂਹਾਨੀ ਅਤੇ ਕਾਲੇ ਇਲਮ ਦੇ ਬਾਦਸ਼ਾਹ, ਮੇਰੇ ਕੀਤੇ ਨੂੰ ਮੇਰੇ ਤੋਂ ਇਲਾਵਾ ਕੋਈ ਕੱਟ ਨਹੀਂ ਸਕਦਾ, ਮੋੜੀ, ਵਸ਼ੀਕਰਨ ਕਰਵਾਓ, ਮਨਚਾਹ ਪਿਆਰ ਪਾਓ, ਲਵ ਮੈਰਿਜ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਜ਼ਮੀਨੀ ਝਗੜਾ, ਨੌਕਰੀ, ਕਾਰੋਬਾਰ 'ਚ ਰੁਕਾਵਟ, ਵਿਦੇਸ਼ ਯਾਤਰਾ, ਲੋਟਰੀ ਤੋਂ ਤੁਹਾਨੂੰ ਮਿਲੇਗਾ ਜਾਂ ਨਹੀਂ, ਸੱਚਾਈ ਜਾਣੋ, ਲੋਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋਮੈਕਸ, ਤੁਹਾਡੀ ਹਰ ਗੱਲ 100% ਗੁਪਤ ਰੱਖੀ ਜਾਵੇਗੀ, ਪਿਆਰ ਵਿੱਚ ਧੋਖਾ ਖਾਏ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਮਿਲੋ, ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ, ਮੋਬਾਈਲ 98 788 0 48 80 85 88 617।